जस पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिਆਂ ਨੂੰ इस प्रोग्राम दे विच स्वागत करदे हां। ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਜੋ ਅਕਸਰ ਲਗਾਤਾਰ ਅਸੀਂ ਪ੍ਰੋਗਰਾਮ ਦੇ ਵਿੱਚ ਕਰਦੇ ਰਹਿੰਦੇ ਹਾਂ ਭਾਵੇਂ ਉਹ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਡੈਮੋਕ੍ਰੇਸੀ ਡਿਟੀਰੀਏਟ ਹੋ ਰਹੀ ਹੈ ਜਾਂ ਇਸ ਮੁਲਕ ਦੇ ਵਿੱਚ ਕਿਸ ਤਰ੍ਹਾਂ ਡੈਮੋਕ੍ਰੇਸੀ ਲਈ ਹਰ ਰੋਜ਼ ਇੱਕ ਲੜਾਈ ਲੜੀ ਜਾਂਦੀ ਹੈ ਵਾਸ਼ਿੰਗਟਨ ਡੀਸੀ ਦੇ ਵਿੱਚ ਤੇ ਵੱਖ-ਵੱਖ ਸਟੇਟਾਂ ਦੇ ਸਟੇਟ ਹਾਊਸਸ ਸਟੇਟ ਲੈਜਿਸਲੇਚਰਸ ਦੇ ਵਿੱਚ ਸੋ ਅੱਜ ਮੈਂ ਕੁਝ ਇਹੋ ਜਿਹੀ ਗੱਲ ਤੁਹਾਡੇ ਨਾਲ ਕਰਨ ਜਾ ਰਹੀ ਹਾਂ ਇਹੋ ਜਿਹਾ ਟੌਪਿਕ ਲੈ ਕੇ ਆਈ ਹਾਂ ਸ਼ਾਇਦ ਤੁਸੀਂ ਇੱਥੇ ਦੀ ਮੇਨ ਸਟ੍ਰੀਮ ਨਿਊਜ਼ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਇਸ ਮੁੱਦੇ ਬਾਰੇ ਕੁਝ ਨਿਊਜ਼ ਸੁਣੀ ਹੋਣੀ ਹੈ ਅੱਜ ਮੈਂ ਪੂਰਾ ਬ੍ਰੇਕ ਡਾਊਨ ਕਰਨਾ ਚਾਹੁੰਦੀ ਹਾਂ ਤੁਹਾਡੇ ਲਈ I'm talking about the voting rights legislation voting rights ਦੀ ਜੋ ਕਾਫੀ ਸਾਰੇ ਬਿਲਸ ਡੈਮੋਕ੍ਰੈਟਿਕ ਪਾਰਟੀ ਪਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਿਸ ਤਰ੍ਹਾਂ ਦੀ ਲੜਾਈ ਕਿਸ ਤਰ੍ਹਾਂ ਦੀ ਜੰਗ ਅਸੀਂ ਕਹਿ ਸਕਦੇ ਹਾਂ ਇੱਕ ਤਾਂ ਡੈਮੋਕ੍ਰੈਟਸ ਵਰਸਸ ਰਿਪਬਲਿਕਨ ਦੇ ਵਿੱਚ ਇਸ ਵੇਲੇ ਚੱਲ ਰਹੀ ਹੈ but even within the Democratic Party itself ਇਸ ਪਾਰਟੀ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਤੁਸੀਂ ਕਹਿ ਲਓ ਡਿਵੀਜ਼ਨ ਹੋਇਆ ਹੈ ਇਸ ਮੁੱਦੇ ਨੂੰ ਲੈ ਕੇ ਸੋ ਇਹ ਹਫਤਾ ਬਹੁਤ ਹੀ ਇੰਪੋਰਟੈਂਟ ਹਫਤਾ ਹੈਗਾ ਡੈਮੋਕ੍ਰੈਟਸ ਲਈ ਬਿਕੋਜ਼ ਇਸ ਹਫਤੇ ਜੋ ਬਿਲਸ ਜੋ VOTING ਰਾਈਟਸ ਨੂੰ ਲੈ ਕੇ ਬਿਲਸ ਦੋ ਵੱਡੇ ਬਿਲ ਹੈਗੇ ਇੱਕ ਦਾ ਨਾਮ ਹੈ the Freedom to Vote Act and the other one is called the John Lewis Voting Rights Advancement Act. John Lewis of course recently passed politician जो कि एक African American सीगे ते voting rights से बहुत बड़े champion सीगे It's just interesting कि ਅਸੀਂ ਇਸ ਹਫਤੇ ਅਸੀਂ ਵੀ ਗੱਲ ਕਰ ਰਹੇ ਹਾਂ VOTING ਰਾਈਟਸ ਦੀ ਤੇ ਵਾਸ਼ਿੰਗਟਨ ਡੀਸੀ ਦੇ ਵਿੱਚ ਵੀ ਇਸ ਮੁੱਦੇ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ ਬਿਕੋਜ਼ ਮੰਡੇ ਨੂੰ ਇਹ ਮੁਲਕ ਮਾਰਟਨ ਲੂਥਰ ਕਿੰਗ ਡੇ ਮਨਾ ਕੇ ਹਟਿਆ ਮਾਰਟਨ ਲੂਥਰ ਕਿੰਗ ਆਫ ਕੋਰਸ ਦੀ ਵੈਲ ਨੋਨ ਸਿਵਲ ਰਾਈਟਸ ਲੀਡਰ ਜਿਨ੍ਹਾਂ ਨੂੰ ਅਸੈਸੀਨੇਟ ਕੀਤਾ ਗਿਆ ਸੀ ਐਟ ਦ ਹਾਈਟ ਆਫ ਦ ਸਿਵਲ ਰਾਈਟਸ ਮੂਵਮੈਂਟ ਮਾਰਟਨ ਲੂਥਰ ਕਿੰਗ ਦੀ ਇੱਕ ਅਸੀਂ ਅਗਰ ਸਿਗਨੇਚਰ ਅਚੀਵਮੈਂਟ ਕਹਿ ਸਕਦੇ ਹਾਂ that was making sure ਕਿ African Americans ਤੇ colored ਲੋਕਾਂ ਕੋਲ minorities ਕੋਲ ਉਹ ਜਿਹੇ ਰਾਈਟਸ ਹੋਣ ਸਿਵਲ ਰਾਈਟਸ ਹੋਣ ਜੋ ਬਾਕੀ white Caucasian Americans enjoy ਕਰਦੇ ਬਿਕੋਜ਼ ਅਮਰੀਕਾ ਸਾਰਿਆਂ ਦੇ ਬਲਬੂਤੇ ਤੇ ਬਣਿਆ ਖਾਸ ਕਰਕੇ immigrants ਖਾਸ ਕਰਕੇ African Americans ਦੇ ਸਿਰ ਤੇ ਜਿਨ੍ਹਾਂ ਨੇ ਇਸ ਮੁਲਕ ਦਾ ਜੋ ਇਤਿਹਾਸ ਹੈ ਸਲੇਵਰੀ ਕਰਕੇ ਕਿੰਨੇ hundreds of years lay generations lay centuries lay एक lesser zindagi जी के इस मुल्क ਨੂੰ ਜੋ ਅੱਜ ਹੈਗਾ ਉਹ ਬਣਾਇਆ ਹੈ ਸੋ ਜਦੋਂ ਅਸੀਂ VOTING ਰਾਈਟਸ ਦੀ ਗੱਲ ਕਰਦੇ ਹਾਂ ਇਹ ਅੱਜ ਸਿਰਫ ਇਨ ਦੋ ਬਿਲਸ ਦੀ ਨਹੀਂ ਗੱਲ ਨਾ ਸਿਰਫ ਡੈਮੋਕ੍ਰੈਟਿਕ ਪਾਰਟੀ ਦੀ ਗੱਲ ਹੈਗੀ this is a long standing tradition in this country ਇਸ ਕੰਟਰੀ ਦੇ ਵਿੱਚ ਭਾਵੇਂ ਤੁਸੀਂ ਜਿਸ ਵੀ ਪਾਰਟੀ ਦੇ ਨਾਲ ਜੁੜੇ ਹੋਏ ਅਗਰ ਅਸੀਂ ਮਾਡਰਨ ਡੇ ਦੀ ਗੱਲ ਕਰਦੇ ਹਾਂ ਇਹ ਪੁਸ਼ ਡੈਮੋਕ੍ਰੈਟਿਕ ਪਾਰਟੀ ਵੱਲੋਂ ਕਿਉਂ ਇੰਨੀ ਅਗਰੈਸਿਵਲੀ ਲਿੱਤੀ ਜਾ ਰਹੀ ਹੈ ਇਨਫੈਕਟ ਪ੍ਰੈਜ਼ੀਡੈਂਟ ਬਾਈਡਨ ਦਾ ਇਹ ਇੱਕ ਸਿਗਨੇਚਰ ਏਜੰਡਾ ਆਈਟਮ ਹੈਗਾ ਜਿੱਥੇ ਉਹਨਾਂ ਦਾ ਇਨਫਰਾਸਟ੍ਰਕਚਰ ਬਿੱਲ ਇੱਕ ਬਹੁਤ ਵੱਡਾ ਆਈਟਮ ਸੀਗਾ ਕੋਵਿਡ ਕੰਟਰੋਲ ਸੀਗਾ ਤੇ ਇਹ VOTING ਰਾਈਟਸ ਪਿਛਲੇ ਕੁਝ ਮਹੀਨਿਆਂ ਤੋਂ ਇੱਕ ਵੱਡੇ ਲੈਵਲ ਤੇ ਉਹਨਾਂ ਦੀ ਪ੍ਰਾਇੋਰਟੀ ਬਣ ਚੁੱਕੀ ਹੈ ਬਿਕਾਜ਼ ਇੱਕ ਸਿੰਪਲ ਫੈਕਟ ਹੈਗਾ ਇਸ ਮੁਲਕ ਦੇ ਵਿੱਚ ਵਾਂਸ ਅਗੇਨ ਮਾਡਰਨ ਟਾਈਮਸ ਜਿੱਥੇ ਡੈਮੋਕ੍ਰੈਟਿਕ ਪਾਰਟੀ ਦੀ ਲੈਫਟ ਸਾਈਡ ਸਪੈਕਟਰਮ ਤੇ ਜਗ੍ਹਾ ਹੈਗੀ ਤੇ ਰਿਪਬਲਿਕਨ ਪਾਰਟੀ ਦੀ ਰਾਈਟ ਸਾਈਡ ਸਪੈਕਟਰਮ ਤੇ ਜਗ੍ਹਾ ਹੈਗੀ ਮਾਡਰਨ ਡੇ ਦੇ ਵਿੱਚ ਜਦੋਂ ਇਸ ਮੁਲਕ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕੀ ਵੋਟ ਕਰਦੇ ਹੈ ਡੈਮੋਕ੍ਰੈਟਸ ਜਿੱਤਦੇ ਹੈ This is what happened in Georgia. ਅਗਰ ਅਸੀਂ Georgia state ਨੂੰ ਇੱਕ ਐਗਜ਼ਾਮਪਲ ਦੀ ਤੌਰ ਤੇ ਲੈ ਕੇ ਚੱਲੀਏ in the 2020 federal election Georgia ਇੱਕ ਬਹੁਤ ਵੱਡੇ ਲੈਵਲ ਤੇ ਫਲਿਪ ਹੋਇਆ ਸੀ ਜਾਰਜੀਆ ਜੋ ਕਿ ਨਾਰਮਲੀ ਇੱਕ ਰੈੱਡ ਸਟੇਟ ਮੰਨੀ ਜਾਂਦੀ ਹੈ ਜ਼ਿਆਦਾ ਉਹ ਰਿਪਬਲਿਕਨ ਲੀਡਿੰਗ ਮੰਨੇ ਜਾਂਦੇ ਹੈ ਜਾਰਜੀਆ ਦੇ ਵਿੱਚ ਇੱਕ ਬਹੁਤ ਵੱਡਾ ਫਲਿਪ ਹੋਇਆ ਜਾਰਜੀਆ ਦੀ ਸੈਨੇਟ ਸੀਟ ਜੋ ਕਿ ਇੱਕ ਲੌਂਗ ਸਟੈਂਡਿੰਗ ਰੈੱਡ ਸੀਟ ਸੀਗੀ ਉਹ ਸੀਟ ਡੈਮੋਕ੍ਰੈਟਸ ਦੇ ਕੰਟਰੋਲ ਦੇ ਵਿੱਚ ਆਈ ਐਂਡ no coincidence ਇਹ ਕੋਈ ਜਾਣਬੁੱਝ ਕੇ ਚੀਜ਼ ਕੋਈ ਐਕਸੀਡੈਂਟਲ ਟਾਈਮਿੰਗ ਨਹੀਂ ਸੀਗੀ ਜਾਰਜੀਆ ਦੇ ਵਿੱਚ ਜੋ ਇਹ ਇਲੈਕਸ਼ਨ 2020 ਦਾ ਨਤੀਜਾ ਹੋਇਆ ਉਸ ਤੋਂ ਬਾਅਦ ਹੀ early 2021 ਦੇ ਵਿੱਚ ਰਿਪਬਲਿਕਨ ਪਾਰਟੀ ਨੇ ਬਹੁਤ ਹੀ ਸਖਤ VOTING laws implement ਕੀਤੇ and they were successful ਇਹ laws ਇੰਨੇ ਸਖਤ ਸੀਗੇ ਕਿ ਜਾਰਜੀਆ ਦੀ ਜੋ ਅਫਰੀਕਨ ਅਮਰੀਕਨ ਪੋਪੂਲੇਸ਼ਨ ਹੈ ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਇਨਫੈਕਟ ਜਾਰਜੀਆ ਦੇ ਵਿੱਚ ਰਫਲੀ 1/3
ਦੀ ਪੋਪੂਲੇਸ਼ਨ ਉਹਨਾਂ ਦੀ ਐਫਰੀਕਨ ਅਮਰੀਕਨ ਹੈਗੀ ਐਂਡ ਜੋ ਨਵੇਂ ਬੈਰੀਅਰਸ ਰਿਪਬਲਿਕਨ ਪਾਰਟੀ ਨੇ ਵੋਟਿੰਗ ਤੇ ਪਾਏ ਪਿਛਲੇ ਸਾਲ ਉਹਦੇ ਕਰਕੇ ਇਹ ਪੋਪੂਲੇਸ਼ਨ ਜੋ ਕਿ ਓਵਰਵੈਲਮਿੰਗਲੀ ਡੈਮੋਕ੍ਰੈਟਿਕ ਵੋਟ ਕਰਦੀ ਹੈ ਸਭ ਤੋਂ ਜ਼ਿਆਦਾ ਇਹਨਾਂ ਨੂੰ ਲਿਮਿਟੇਸ਼ਨਸ ਫੇਸ ਕਰਨੀ ਪਈਆਂ ਭਾਵੇਂ ਤੁਸੀਂ ਲਿਮਿਟੇਸ਼ਨਸ ਜੋ ਅਸੀਂ ਗੱਲ ਕਰਦੇ ਆ ਜਿੱਦਾਂ ਅਸੀਂ ਦੇਖਿਆ ਜੋ ਤੁਸੀਂ ਵੋਟ ਪਾਉਣ ਜਾਂਦੇ ਹੋ ਤੁਹਾਡੇ ਕੋਲ ਪੋਲਿੰਗ ਪਲੇਸ ਤੁਹਾਨੂੰ ਅਸਾਈਨ ਕੀਤੀ ਜਾਂਦੀ ਹੈ ਪੋਲਿੰਗ ਪਲੇਸ ਨੂੰ ਅਗਰ ਤੁਸੀਂ ਰਿਡਿਊਸ ਕਰ ਦਿਓ ਕਿ ਇੱਕ ਡਿਸਟ੍ਰਿਕਟ ਲਈ ਇੱਕ ਕਾਉਂਟੀ ਲਈ ਜਿੱਥੇ 100 ਪੋਲਿੰਗ ਪਲੇਸਿਸ ਸੀਗੀਆਂ ਇੱਕ ਸਪੈਸੀਫਿਕ ਕਾਉਂਟੀ ਨੂੰ ਅਸੀਂ ਕਵਾਂਗੇ ਕਿ ਨਹੀਂ ਤੁਸੀਂ 100 ਦੀ ਥਾਂ ਤੇ 10 ਪੋਲਿੰਗ ਪਲੇਸਿਸ ਵਿੱਚ ਆਪ ਦਾ ਕੰਮ ਚਲਾਓ ਦੈਟਸ ਐਗਜ਼ੈਕਟਲੀ ਵਾਟ ਹੈਪਨਡ ਇਨ ਜਾਰਜੀਆ ਜਿੱਥੇ ਜ਼ਿਆਦਾ ਡੈਮੋਕ੍ਰੈਟਿਕ ਵੋਟਰਸ ਸੀਗੇ ਉੱਥੇ ਇਹੋ ਜਿਹੀ ਹੀ ਲਿਮਿਟੇਸ਼ਨਸ ਪਾਸ ਕੀਤੀਆਂ ਗਈਆਂ ਕਿ ਨਹੀਂ ਇਸ ਕਾਉਂਟੀ ਦੇ ਵਿੱਚ ਇਹੋ ਜਿਹੇ ਜ਼ਿਆਦਾ ਲੋਕ ਹੈ ਸ਼ਾਇਦ ਇਹਨਾਂ ਦਾ ਇਨਕਮ ਲੈਵਲ ਥੱਲੇ ਹੈ ਇਹਨਾਂ ਨੂੰ ਘੱਟ ਤੁਸੀਂ ਵੋਟਿੰਗ ਪਲੇਸ ਪੋਲਿੰਗ ਪਲੇਸਿਸ ਦੇਵੋ ਅਦਰ ਮੈਜਰਸ ਇਨਕਲੂਡ ਆਈਡੈਂਟੀਫਿਕੇਸ਼ਨ ਰਾਈਟ ਲੋਕੀ ਜੋ ਐਲੀਜੀਬਲ ਵੋਟਰਸ ਸੀਗੇ ਉਹਨਾਂ ਨੂੰ ਵੋਟਿੰਗ ਰਜਿਸਟ੍ਰੇਸ਼ਨ ਵੋਟਿੰਗ ਰੋਲਸ ਤੋਂ ਉਹਨਾਂ ਦਾ ਨਾਂ ਕੱਢਿਆ ਗਿਆ ਇਟਸ ਕਾਲਡ ਅ ਪਰਜ ਗੈਰ ਕਾਨੂੰਨੀ ਤਾਂ ਮੈਂ ਨਹੀਂ ਕਵਾਂਗੀ ਬਟ ਸਰਟਨਲੀ ਜੋ ਕਾਨੂੰਨੀ ਤੌਰ ਤੇ ਜੋ ਪ੍ਰੋਸੈਸ ਸੀਗਾ ਉਹਦੇ ਅਰਾਊਂਡ ਜਾ ਕੇ ਇਹ ਚੀਜ਼ ਕੀਤੀ ਗਈ ਵਾਂਸ ਅਗੇਨ ਜੋ ਲੋਕੀ ਇੱਕ ਪਾਰਟੀ ਲਈ ਵੋਟ ਕਰਦੇ ਆ ਉਹਨਾਂ ਨੂੰ ਰੋਕਣ ਲਈ ਇਹ ਮੈਜਰਸ ਪਾਸ ਕੀਤੇ ਗਏ ਬਿਕਾਜ਼ the Republican Party saw big losses in Georgia in 2020. ਉਹਨਾਂ ਨੇ ਇਹ ਇਨਸ਼ੋਰ ਕਰਨਾ ਸੀ ਕਿ ਇਹੋ ਜਿਹਾ ਨਤੀਜਾ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਨਾ ਹੋਏ ਐਂਡ ਨਾਓ ਇੱਕ ਵਾਰੀ ਫਿਰ ਜਦੋਂ ਅਸੀਂ ਇੱਕ ਬਹੁਤ ਵੱਡੇ ਇਲੈਕਸ਼ਨ ਈਅਰ ਦੇ ਵਿੱਚ ਦੋਨੋਂ ਪਾਰਟੀਆਂ ਦੇਖ ਰਹੀਆਂ ਕਿ VOTING ਰਾਈਟਸ ਨੂੰ ਕਿਸ ਤਰ੍ਹਾਂ ਇੱਕ ਹਥਿਆਰ ਦੀ ਤੌਰ ਤੇ ਯੂਜ਼ ਕੀਤਾ ਜਾਏ ਡੈਮੋਕ੍ਰੈਟਸ ਆਫ ਕੋਰਸ ਚਾਹੁੰਦੇ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਐਲੀਜੀਬਲ ਤੇ ਲੀਗਲ ਲੋਕੀ ਵੋਟ ਕਰ ਸਕਦੇ ਉਹ ਵੋਟ ਕਰਨ ਬਿਕਾਜ਼ ਉਹਨਾਂ ਨੂੰ ਪਤਾ ਹੈ ਕਿ ਜਿੰਨੇ ਜ਼ਿਆਦਾ ਲੋਕੀ ਇਹੋ ਜਿਹੇ ਏਰੀਆਜ਼ ਦੇ ਵਿੱਚ ਲੋ ਇਨਕਮ ਮਾਈਨੋਰਿਟੀ ਕਮਿਊਨਿਟੀਜ਼ ਪੀਪਲ ਆਫ ਕਲਰ ਐਫਰੀਕਨ ਅਮਰੀਕਨਸ ਜਦੋਂ ਇਹ ਵੋਟ ਕਰਦੇ ਆ ਤੇ ਡੈਮੋਕ੍ਰੈਟਸ ਨੂੰ ਫਾਇਦਾ ਹੁੰਦਾ ਹੈ ਐਂਡ ਔਨ ਦੀ ਅਦਰ ਸਾਈਡ ਰਿਪਬਲਿਕਨਸ ਚਾਹੁੰਦੇ ਕਿ ਜਿੰਨੇ ਘੱਟ ਤੋਂ ਘੱਟ ਲੋਕੀ ਵੋਟ ਪਾਣ ਉਹ ਸਾਡੇ ਲਈ ਚੰਗਾ ਹੈ ਬਿਕਾਜ਼ ਜੋ ਕਾਕੇਸ਼ੀਅਨਸ ਹੁੰਦੇ ਖਾਸ ਕਰਕੇ ਮਿਡਲ ਐਂਡ ਅਪਰ ਕਲਾਸ ਅਮਰੀਕਨਸ ਉਹਨਾਂ ਨੂੰ ਤਾਂ ਸਹੂਲਤਾਂ ਹੀ ਸਹੂਲਤਾਂ ਹੈਗੀਆਂ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਅਗਰ ਤੁਸੀਂ ਕੰਮ ਤੋਂ ਥੋੜੀ ਜੀ ਛੁੱਟੀ ਲੈਣੀ ਹੈ ਵੋਟ ਕਰਨ ਲਈ ਅਗਰ ਤੁਹਾਡੀ ਪੋਲਿੰਗ ਪਲੇਸ ਜਲਦੀ ਬੰਦ ਹੋ ਜਾਂਦੀ ਹੈ ਤੁਸੀਂ ਦਿਨੇ ਜਾ ਸਕਦੇ ਹੋ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਕਿ ਉਹਨਾਂ ਦੇ ਏਰੀਆ ਦੇ ਵਿੱਚ ਪੋਲਿੰਗ ਪਲੇਸਿਸ ਦੀ ਗਿਣਤੀ ਘੱਟ ਹੋ ਗਈ ਹੈ ਸੋ ਇਹੋ ਜਿਹੀ ਚੀਜ਼ਾਂ ਦੀ ਇਸ ਵੇਲੇ ਇੱਕ ਜੰਗ ਜਾਰੀ ਹੈਗੀ ਵਾਸ਼ਿੰਗਟਨ ਡੀਸੀ ਦੇ ਵਿੱਚ ਐਂਡ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸਿਆ ਪਾਰਟੀ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਇੱਕ ਦਰਾਰ ਪਈ ਹੋਈ ਹੈ ਡੈਮੋਕ੍ਰੈਟਸ ਨੇ ਇਹ ਜੋ ਲੈਜਿਸਲੇਸ਼ਨ ਹੈਗੀ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਆਲਰੇਡੀ ਪਾਸ ਕਰਤੀ ਹੈ ਬਿਕਾਜ਼ ਉੱਥੇ ਉਹਨਾਂ ਦੀ ਮੈਜੋਰਿਟੀ ਹੈਗੀ ਸੈਨੇਟ ਦੇ ਵਿੱਚ ਡੈਮੋਕ੍ਰੈਟਸ ਤੇ ਰਿਪਬਲਿਕਨਸ 50-50 ਸਪਲਿਟ ਹਨ 100 ਸੀਟਾਂ ਵਿੱਚੋਂ 50 ਸੀਟਸ ਰਿਪਬਲਿਕਨਸ ਕੋਲ 50 ਡੈਮੋਕ੍ਰੈਟਸ ਕੋਲ ਐਂਡ ਡੈਮੋਕ੍ਰੈਟਿਕ ਪਾਰਟੀ ਅਗਰ ਕੁਝ ਵੀ ਏਜੰਡਾ ਸੈਨੇਟ ਦੇ ਵਿੱਚ ਪਾਸ ਕਰਨਾ ਚਾਹੇ ਕਰ ਸਕਦੀ ਹੈ ਬਟ ਉਹ ਕਰ ਨਹੀਂ ਪਾ ਰਹੀ ਬਿਕਾਜ਼ ਉਹਨਾਂ ਦੇ ਜੋ 50 ਸੈਨੇਟਰਸ ਹਨ ਉਹ ਇਕਜੁੱਟ ਨਹੀਂ ਹਨ 50 ਸੈਨੇਟਰਸ ਵਿੱਚੋਂ 2 ਸੈਨੇਟਰਸ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਇਸ ਵੇਲੇ ਇੱਕ ਆਪੋਜੀਸ਼ਨ ਤੌਰ ਤੇ ਇੱਕ ਰੋਲ ਪਲੇ ਕਰ ਰਹੇ ਹੈ ਭਾਵੇਂ ਉਹ ਪ੍ਰੈਜ਼ੀਡੈਂਟ ਬਾਈਡਨ ਦਾ ਇਨਫਰਾਸਟ੍ਰਕਚਰ ਬਿੱਲ ਹੋਏ ਉਹਦੇ ਵਿੱਚ ਵੀ ਸੈਨੇਟਰ ਜੋ ਮੈਨਸ਼ਨ ਆਫ ਵੈਸਟ ਵਰਜੀਨੀਆ ਐਂਡ ਸੈਨੇਟਰ ਕ੍ਰਿਸਟਨ ਸਿਨੇਮਾ ਆਫ ਐਰੀਜ਼ੋਨਾ ਇਹ ਦੋਨੋਂ ਸੈਨੇਟਰਸ ਆਪਣੀ ਪਾਰਟੀ ਦੇ ਖਿਲਾਫ ਜਾ ਕੇ ਖੁੱਲ੍ਹੇਆਮ ਕਹਿ ਰਹੇ ਕਿ ਅਸੀਂ ਇਨ ਚੀਜ਼ਾਂ ਦੇ ਵਿੱਚ ਆਪਣੀ ਵੋਟ ਨਹੀਂ ਪਾਣੀ ਇਸ ਕਰਕੇ ਇਸ ਵੇਲੇ ਡੈਮੋਕ੍ਰੈਟਸ ਜ਼ਿਆਦਾ ਕੁਝ ਨਹੀਂ ਕਰ ਪਾ ਰਹੇ ਸੈਨੇਟ ਦੇ ਵਿੱਚ ਸੋ ਇਨ ਸਾਰੀ ਚੀਜ਼ਾਂ ਨੂੰ ਬ੍ਰੇਕ ਡਾਊਨ ਕਰਨ ਲਈ ਸਾਡੇ ਨਾਲ ਜੁੜ ਰਹੇ ਡੈਮੋਕ੍ਰੈਟਿਕ ਪਾਰਟੀ ਦੇ ਇੱਕ ਨੁਮਾਇੰਦੇ ਕੀ ਕੁਝ ਪਾਰਟੀ ਦੇ ਵਿੱਚ ਹੋ ਰਿਹਾ ਕੀ ਕੁਝ ਸਾਨੂੰ ਵੋਟਿੰਗ ਰਾਈਟਸ ਬਾਰੇ ਪਤਾ ਹੋਣਾ ਚਾਹੀਦਾ ਖਾਸ ਕਰਕੇ ਇਸ ਲੈਜਿਸਲੇਸ਼ਨ ਨੂੰ ਲੈ ਕੇ ਇਹਦੀ ਗੱਲ ਕਰਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਤੁਸੀਂ ਕਿੱਥੇ ਨਾ ਜਾਓ ਤੁਹਾਡੇ ਹੱਕ ਦੀ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਤੁਹਾਡੇ ਹੱਕ ਦੀ ਜਦੋਂ ਤੁਸੀਂ ਇੱਥੇ ਮੁਲਕ ਦੇ ਵਿੱਚ ਆ ਕੇ ਪੱਕੇ ਹੋ ਜਾਂਦੇ ਹੋ ਸਭ ਤੋਂ ਇੰਪੋਰਟੈਂਟ ਰਾਈਟ ਜੋ ਤੁਹਾਨੂੰ ਦਿੱਤਾ ਜਾਂਦਾ ਹੈ that is the right to vote and ਇਹ ਰਾਈਟ ਕੋਈ ਮਾਮੂਲੀ ਚੀਜ਼ ਨਹੀਂ ਹੈ ਕਿ ਚਲੋ ਜੀ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਗਈ ਹੁਣ ਤੁਸੀਂ ਵੋਟ ਪਾ ਸਕਦੇ ਹੋ ਨਾ ਇਹ ਇੰਡੀਆ ਵਰਗਾ ਅੰਗੂਠਾ ਛਾਪ ਟਾਈਪ ਵੋਟਿੰਗ ਹੈਗੀ this is a big deal ਇਸ ਮੁਲਕ ਦੇ ਵਿੱਚ ਵੋਟਿੰਗ ਰਾਈਟਸ ਨੂੰ ਲੈ ਕੇ ਲਗਾਤਾਰ ਅਟੈਕਸ ਹੁੰਦੇ ਹੈ ਇਸ ਹੱਕ ਦੇ ਉੱਤੇ ਤੇ ਹੁਣ ਵੀ ਕੁਝ ਇਹੋ ਜਿਹੇ ਹੀ ਅਟੈਕਸ ਹੋ ਰਹੇ ਤੇ ਉਹਨਾਂ ਅਟੈਕਸ ਦੇ ਖਿਲਾਫ ਜੋ ਲੜਾਈ ਲੜੀ ਜਾ ਰਹੀ ਹੈ ਉਹਦੇ ਬਾਰੇ ਅੱਜ ਗੱਲ ਕਰ ਰਹੇ ਤੇ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ
ਕੀ ਕੁਝ ਹੋ ਰਿਹਾ, ਕੀ ਦਰਾਰ ਪਈ ਹੋਈ ਹੈ, ਉਹਦੇ ਬਾਰੇ ਥੋੜੀ ਜੀ ਗੱਲ ਕਰਾਂਗੇ। ਬਟ ਓਵਰਆਲ ਇਹ ਸਾਰੇ VOTING ਰਾਈਟਸ ਦਾ ਕੀ ਮਸਲਾ ਹੈਗਾ, ਇਹਦੇ ਬਾਰੇ ਜਾਣਕਾਰੀ ਦੇਣ ਲਈ ਸਾਨੂੰ ਜੁਆਇਨ ਕਰ ਰਹੇ ਸਾਡੇ ਅੱਜ ਸ਼ਾਮ ਦੇ ਗੈਸਟ, ਜੁਆਇਨਿੰਗ ਅਸ ਫਰਮ ਦ ਗ੍ਰੇਟ ਸਟੇਟ ਆਫ ਕੈਲੀਫੋਰਨੀਆ, ਜੋ ਕਿ ਬਹੁਤ ਵਧੀਆ ਵੈਦਰ ਇਸ ਵੇਲੇ ਇੰਜੋਏ ਕਰ ਰਿਹਾ ਹੈ, ਮਿਸਟਰ ਅਮਰ ਸ਼ੇਰਗਿੱਲ। ਸਭ ਤੋਂ ਪਹਿਲੇ ਸ਼ੇਰਗਿੱਲ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਅਸ਼ਮੀਤਾ ਜੀ, ਥੈਂਕ ਯੂ। So good to have you. I am very jealous because New York de vich bahut thand payi hui hai, and you guys are as always enjoying sunny California. But Amar ji, you know, as the executive board member of the California Democratic Party, you know, involved heavily with the Progressive Caucus, jo ye voting rights di is vele vadi debate chal rahi hai in Washington DC, Republican versus Democrat as well as within the Democratic Party. What does it boil down to? Agar you know ਇਹ ਜੋ ਵੱਡੇ provisions ਹੈਗੇ ਇਸ ਸਾਰੀ voting rights debate ਦੇ ਵਿੱਚ, ਇਹਨਾਂ ਦੇ ਵਿੱਚ ਕੀ meat ਹੈਗਾ, ਇਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸੋ। Sure, thank you ਜੀ for focusing on this issue. It's an important issue. ਤੇ ਇਸ ਵੇਲੇ ਪਹਿਲੀ ਚੀਜ਼ ਇਹ ਦੇਖਣੀ ਚਾਹੀਦੀ ਇਸ ਵੇਲੇ ਕਿ ਇੱਕ ਪਾਰਟੀ ਤੁਹਾਡਾ ਜਿਹੜਾ ਵੋਟ, ਤੁਹਾਡਾ ਹੱਕ ਉਹ ਚੋਰੀ ਕਰਨਾ ਚਾਹੁੰਦੇ ਆ, that's the Republican Party. And one party is working to give voting rights to everyone, and that's the Democratic Party. So that's what we need to understand first. So ਇਹ ਜਿਹੜਾ voting bill ਹੈਗਾ ਨਾ, Voting Rights Act ਜਿਹੜਾ ਹੈਗਾ, there's a few things that are in there so that people can vote. ਇੱਕ ਪਹਿਲੀ ਚੀਜ਼ ਹੈ ਕਿ ਜਿਹੜੀ election day ਉਹ it should be a holiday. ਜੇ ਤੁਸੀਂ ਕੰਮ ਤੇ ਗਏ ਹੈਗੇ ਤਾਂ ਤੁਸੀਂ ਵੋਟ ਨਹੀਂ ਕਰ ਸਕਦੇ, ਸੋ ਪਹਿਲਾਂ ਉਹ ਸਾਰਿਆਂ ਨੂੰ ਛੁੱਟੀ ਦੇਵੋ। That just by doing that alone we'll have so many more people that can vote. ਫਿਰ ਦੂਜੀ ਚੀਜ਼ ਇਹ ਵੋਟ ਬਣਾਉਣਾ ਤੁਸੀਂ ਸੌਖਾ ਕਰੋ, ਤਾਂ ਜਾਂ ਤੁਸੀਂ ਮੇਲ ਰਾਹੀਂ ਕਰ ਸਕਦੇ ਆ। ਜੇ ਤੁਸੀਂ ਰਜਿਸਟਰ ਨਹੀਂ ਹੈਗੇ, ਤੁਸੀਂ VOTING ਦਿਨ ਤੇ ਪਹੁੰਚ ਗਏ, ਤੁਸੀਂ ਉਸ ਦਿਨ ਤੇ ਰਜਿਸਟਰ ਹੋ ਸਕਦੇ, ਉਸ ਦਿਨ ਤੁਸੀਂ ਵੋਟ ਪਾ ਸਕਦੇ ਆ, ਤੇ ਫਿਰ ਬਾਅਦ ਵਿੱਚ ਉਹ ਤੁਹਾਡੇ ਪੇਪਰ ਵਗੈਰਾ ਚੈੱਕ ਕਰੋਗੇ। ਸੋ ਆਲ ਥੀਸ ਥਿੰਗਸ ਮੇਕ ਇਟ ਈਜ਼ੀਅਰ। ਆਲਸੋ ਤੁਸੀਂ ਦੇਖਿਆ ਹੈ ਕਿ ਪਿਛਲੇ 4-5 ਸਾਲਾਂ ਦੇ ਵਿੱਚ ਨਾ ਸੁਪਰੀਮ ਕੋਰਟ ਡਿਸੀਜਨ ਤੋਂ ਬਾਅਦ ਜਿਹੜੇ ਰਿਪਬਲਿਕਨ ਸਟੇਟਸ ਨੇ, they have put in a lot of legislation which makes it easier for white people to vote and make it harder for everybody else to vote. It is racist legislation, and this law prevents Republican states from going forward with racist legislation that makes it harder for apne bande to vote. An example of that is dekha hai ki jithe gore rehande uthe ਕਈ VOTING ਲੋਕੇਸ਼ਨ ਪੂਰਾ ਸਪੋਰਟ ਦਿੱਤਾ ਜਾਂਦਾ, everything is there. ਤੇ ਜਿੱਥੇ ਆਪਣੇ ਬੰਦੇ ਰਹਿੰਦੇ ਆ ਉੱਥੇ VOTING ਲੋਕੇਸ਼ਨ ਬੰਦ ਕਰਦੇ ਆ, ਤੁਹਾਨੂੰ ਔਖੇ ਤੋਂ ਔਖੇ ਜਗ੍ਹਾ ਤੇ ਉਹ VOTING ਲੋਕੇਸ਼ਨ ਪਾਉਂਦੇ ਆ, and ਨਾਲੇ ਉਹਨਾਂ ਦੇ ਘੰਟੇ ਛੋਟੇ ਕਰਦੇ ਆ, so they're not even open late. So these are the kind of things that the Voting Rights Act is going to change, and Democrats are fighting to ensure that everybody has a right to vote. It seems like such a simple thing, right? Shergill ji ke ek voting place late tak nahi khuli ki ਵੱਡੀ ਗੱਲ ਹੈ, but ਖਾਸ ਕਰਕੇ ਸਾਡੀ ਕਮਿਊਨਿਟੀ ਲਈ ਜਾਂ people of color minorities ਜੋ ਕਿ late ਤੱਕ ਕੰਮ ਕਰਦੇ ਆ ਜਾਂ 2-3 ਜੌਬਾਂ ਕਰਦੇ ਆ, overnight shifts ਕਰਦੇ ਆ, ਉਹਨਾਂ ਲਈ ਇਹ ਚੀਜ਼ it's literally the difference between ਤੁਸੀਂ ਵੋਟ ਪਾ ਸਕਦੇ ਹੋ ਜਾਂ ਨਹੀਂ ਪਾ ਸਕਦੇ, ਸ਼ਾਇਦ ਉਹਨਾਂ ਨੂੰ ਛੁੱਟੀ ਨਹੀਂ ਮਿਲ ਰਹੀ, ਸ਼ਾਇਦ like you said ਕਿ ਇਹ holiday ਨਹੀਂ ਹੈਗੀ, ਉਹ ਬਿਲਕੁਲ ਕੰਮ ਤੋਂ ਨਿਕਲ ਹੀ ਨਹੀਂ ਸਕਦੇ। So this is a big deal, and ਇਹ ਸਿਰਫ ਇੱਕ ਹਿੱਸਾ ਹੈਗਾ। ਅਮਰ ਜੀ, ਤੁਸੀਂ ਇਸ ਲੈਜਿਸਲੇਸ਼ਨ ਦੀ ਗੱਲ ਕੀਤੀ, ਅਸੀਂ ਪ੍ਰੋਗਰਾਮ ਦੇ ਵਿੱਚ ਸ਼ੁਰੂਆਤ ਦੇ ਵਿੱਚ ਜਾਰਜੀਆ ਦਾ ਐਗਜ਼ਾਮਪਲ ਵਿਊਅਰਸ ਦੇ ਨਾਲ ਸ਼ੇਅਰ ਕੀਤਾ ਕਿ ਜਾਰਜੀਆ ਦੇ ਵਿੱਚ ਕਿਸ ਤਰ੍ਹਾਂ 2020 ਨਵੰਬਰ ਦੇ ਇਲੈਕਸ਼ਨ ਰਿਜ਼ਲਟਸ ਤੋਂ ਬਾਅਦ, ਖਾਸ ਕਰਕੇ ਜਿਸ ਤਰ੍ਹਾਂ ਜਾਰਜੀਆ ਫਲਿਪ ਹੋਇਆ, ਕਿਸ ਤਰ੍ਹਾਂ ਦੀ VOTING restrictions ਰਿਪਬਲਿਕਨ ਲੈਜਿਸਲੇਚਰ ਵੱਲੋਂ ਪਾਸ ਕੀਤੀਆਂ ਗਈਆਂ in the state of Georgia. Tell us a little bit about this, because ਜਿੱਥੇ ਅਸੀਂ ਸੁਝਾਵ ਦੀ ਗੱਲ ਕਰ ਰਹੇ ਹਾਂ, VOTING rights ਦੀ ਗੱਲ ਕਰ ਰਹੇ ਹਾਂ, I want viewers to know ਕਿ ਕਿਸ ਤਰ੍ਹਾਂ ਦੀ limitations ਇਸ ਵੇਲੇ ਰਿਪਬਲਿਕਨ ਪਾਰਟੀ ਵੱਲੋਂ ਪ੍ਰਪੋਜ਼ ਕੀਤੀਆਂ ਜਾ ਰਹੀਆਂ ਔਰ ਪਾਸ ਕੀਤੀਆਂ ਜਾ ਰਹੀਆਂ in a lot of states like Georgia, Texas, Ohio, and some more red-leaning states. Yeah, you know, voting should not be a partisan issue. They shouldn't be Republican or Democrat or independent. Democrats right now, ਅਸੀਂ ਸਾਰਿਆਂ ਦੇ ਵੋਟ ਲਈ ਅਸੀਂ ਲੜ ਰਹੇ ਹਾਂ, ਜਾਂ ਤੁਸੀਂ Republican, Independent, Democrat, ਜਿਹਨੂੰ ਤੁਸੀਂ ਵੋਟ ਪਾਉਣਾ ਨਾ, ਤੁਸੀਂ ਪਹੁੰਚ ਕੇ ਵੋਟ ਕਰੋ। But the problem is that in many of these states, Republican states, they are fighting only for Republican votes, and that's not democracy. Democracy ਦਾ ਪਹਿਲੀ ਚੀਜ਼ ਇਹੀ ਹੈ ਕਿ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਆ ਤੇ ਉਹਨਾਂ ਨੂੰ ਸਾਰਾ ਉਹ ਹੱਕ ਮਿਲਣਾ ਚਾਹੀਦਾ।
So we have seen in these Republican states where they are, closing these hours, they're making very difficult to register. ਉਹ ਕਹਿੰਦੇ ਆ ਕਿ ਜਿਹੜਾ ਤੁਹਾਡਾ ਗਨ ਕਲੱਬ ਦਾ ਕਾਰਡ ਮੈਂਬਰਸ਼ਿਪ ਉਹ ਰਜਿਸਟਰ ਕਰਨ ਲਈ ਉਹ ਠੀਕ ਆ, ਜੇ ਤੁਸੀਂ ਕਾਲਜ ਜਾਂਦੇ ਉਹ ਜਿਹੜਾ ਤੁਹਾਡਾ ਆਈਡੀ ਕਾਰਡ ਹੈ ਉਹ ਤੁਸੀਂ ਨਹੀਂ ਵਰਤ ਸਕਦੇ. So these types of things change voting outcome. The ਅਸੀਂ ਚਾਹੁੰਦੇ ਹਾਂ the Democratic Party and President Biden as our leader is making sure that every single person can vote if they want to. ਜੀ ਇਹਦੇ ਵਿੱਚ ਸ਼ੇਰਗਿਲ ਜੀ gerrymandering ਦਾ ਬਹੁਤ ਵੱਡਾ ਰੋਲ ਪਲੇ ਹੋ ਰਿਹਾ, which is something that is included in the two big bills in the voting rights legislation ਜੋ Democrats ਵੱਲੋਂ push ਹੋ ਰਹੀ ਹੈ. Tell me a little bit about this gerrymandering issue because, redistricting efforts ਕਾਫੀ ਸਟੇਟਾਂ ਦੇ ਵਿੱਚ complete ਹੋ ਚੁੱਕੀਆਂ and a lot of that redistricting is borderline being called illegal. ਜਿਸ ਤਰ੍ਹਾਂ ਉਹ ਲੋਕਾਂ ਨੂੰ ਵੰਡ ਰਹੀ ਹੈ, ਲੋਕਾਂ ਨੂੰ political ਤੌਰ ਤੇ districts ਨੂੰ divide ਕਰ ਰਹੀ ਹੈ. So tell us about gerrymandering ਤੇ voting rights ਦਾ ਕੀ relation ਹੈਗਾ? This is one of the most dangerous issues in the United States right now. And, gerrymandering is poisonous. So there's a right way to create districts, there's a wrong way. Is ਵੇਲੇ California ਇਹਨਾਂ ਨੇ ਆਪਣਾ ਹੁਣ ਖਤਮ ਕੀਤਾ ਹੈ, ਇਹਨਾਂ ਨੇ independent commission ਰੱਖਿਆ, ਉੱਥੇ Republicans ਵੀ ਸੀਗੇ, Democrat ਵੀ ਸੀਗੇ, independent ਵੀ ਸੀਗੇ, but no elected officials, no Republican Party, no Democratic Party. ਤੇ ਉਹਨਾਂ ਨੇ ਆਪਣੇ ਆਪ hearings ਕੀਤੀਆਂ ਤੇ ਉਹਨਾਂ ਨੇ ਫੈਸਲਾ ਬਣਾਇਆ what the districts should look like. And the districts are equal. ਕਈ districts Democrat ਜ਼ਿਆਦਾ ਨੇ, ਕਈ Republicans ਜ਼ਿਆਦਾ ਨੇ, ਕਈ ਹੈਗੇ mixed. But what happens in these Republican districts is that if ਜੇ ਕੋਈ ਜਗ੍ਹਾ ਹੈਗੀ ਆ ਨਾ sort of split 50-50, 50% ਆਪਣੇ Democrat, 50% Republican, ਉਹ ਇਦਾਂ ਬਣਾਉਂਦੇ ਹੈਗੇ district ਤਾਂ ਕਿ ਜਿਹੜੀਆਂ ਸੀਟਾਂ ਨਿਕਲਦੀਆਂ ਉਹ district ਵਿੱਚੋਂ they are 60% Republican and 40% Democrat, right? So ਜਿਹੜੀ ਵੋਟਾਂ ਤੁਸੀਂ ਪਾਉਂਦੇ ਆ they don't have the same weight. The vote is actually stolen before people vote. So ਅਸੀਂ ਚਾਹੁੰਦੇ ਆ that everything should be fair. And in ਲੋਕਾਂ ਨੂੰ discourage ਵੀ ਬਹੁਤ ਕਰਦੀ ਹੈ, right? Say you're a Democrat that lives in ਇਹੋ ਜਿਹੇ ਕਿਸੇ ਤੁਸੀਂ ਇੱਕ gerrymandered district ਦੇ ਵਿੱਚ ਰਹਿੰਦੇ ਹੋ ਜਿੱਥੇ overwhelmingly Republican vote outcomes ਆਉਂਦੇ ਆ normally, ਤੁਸੀਂ ਸੋਚੋਗੇ ਕਿ ਮੇਰੀ ਵੋਟ ਦਾ ਫਾਇਦਾ ਵੀ ਕੀ ਹੈਗਾ, ਮੈਂ ਜਾ ਕੇ ਵੋਟ ਪਾਵਾਂ ਵੀ ਕਿਉਂ, right? And so it really discourages people from voting ਜਦੋਂ ਤੁਹਾਨੂੰ ਪਤਾ ਹੈ ਕਿ outcome ਇੱਕ ਕਿਸਮ ਦਾ already ਲਿਖਿਆ ਹੋਇਆ ਹੈ, it's already ਉਹ ਤੈਅ ਕੀਤਾ ਗਿਆ ਤੁਹਾਡੇ ਲਈ instead of the reverse where you have a role to play in the outcome. Shergil ji, there is a big battle taking place right now in the Senate in Washington DC. Senate de kuch vadde jo asool hege jo some very core components of how the Senate functions is vele change karan di gall ho rahi hai. So I want to talk to you about this, खास करके जो ये filibuster चीज़ हैगी, ये की filibuster हुंदा है, क्यों इन्नू लैके इन्नी चर्चा हो रही है इस वेले Washington DC दे विच, and how it all plays into this voting rights debacle. ਇਹਦੇ ਬਾਰੇ ਗੱਲ ਕਰਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ ਅਮਰ ਸ਼ੇਰਗਿਲ ਜੀ ਕੈਲੀਫੋਰਨੀਆ ਤੋਂ. ਪਲੀਜ਼ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਵਿਊਅਰਸ ਤੁਸੀਂ ਵੀ ਜੁੜੇ ਰਹੋ. We're going to talk about the filibuster. ਇਹ ਹੁੰਦਾ ਕੀ ਹੈ, ਬ੍ਰੇਕ ਤੋਂ ਉਸ ਪਾਰ. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ. ਇਸ ਮੁਲਕ ਦੀ ਸਰਕਾਰ ਨੂੰ ਬਣੇ ਹੋਏ 200 ਤੋਂ ਵੱਧ ਸਾਲ ਹੋ ਗਏ, ਆਲਮੋਸਟ 300 ਸਾਲ ਤੁਸੀਂ ਕਹਿ ਸਕਦੇ ਹੋ ਚੁੱਕੇ ਹੈ, ਐਂਡ ਹਲੇ ਵੀ ਕੁਝ ਇਹੋ ਜਿਹੇ ਅਸੂਲ ਜਾਰੀ ਹਨ ਜੋ ਕਿ 100 ਤੋਂ ਵੱਧ ਸਾਲ ਪਹਿਲੇ, 150 ਸਾਲ ਪਹਿਲੇ ਦੇ ਬਣੇ ਹੋਏ ਸੀ. ਸੋ ਇੱਕ ਪਾਸੇ ਤਾਂ ਅਸੀਂ ਸੋਚਦੇ ਹਾਂ ਕਿ ਇੱਥੇ ਦੀ ਸਰਕਾਰ, ਇੱਥੇ ਦੀ ਕਨਸਟੀਟਿਊਸ਼ਨ, ਇੱਥੇ ਦੀ ਗਵਰਨਮੈਂਟ ਇਜ਼ ਆਈਡੀਅਲ, ਰਾਈਟ? ਖਾਸ ਕਰਕੇ ਉਹਨਾਂ ਲਈ ਜੋ ਇੰਡੀਆ ਦੇ ਨਾਲ ਇਸ ਮੁਲਕ ਨੂੰ ਕੰਪੇਅਰ ਕਰਦੇ ਆ ਕਿ ਇੰਡੀਆ ਦੇ ਵਿੱਚ ਦੇਖੋ ਕੀ ਕੁਝ ਹੋ ਰਿਹਾ, ਕੀ ਕੁਝ ਨਹੀਂ ਹੋ ਰਿਹਾ, ਤੇ ਇੱਥੇ ਕਿੰਨੀ ਵਧੀਆ ਤਰੀਕੇ ਨਾਲ ਸਰਕਾਰ ਕੰਮ ਕਰਦੀ ਹੈ. ਬਟ ਦੂਜੇ ਪਾਸੇ ਖਾਸ ਕਰਕੇ ਨਵੀਂ ਪੀੜ੍ਹੀ ਲਈ ਇਹ ਸਵਾਲ ਬਾਰ-ਬਾਰ ਉੱਠਦੇ ਹੈ ਕਿ ਜਿਸ ਤਰੀਕੇ ਦੇ ਨਾਲ ਇੱਥੇ ਦੀ ਸਰਕਾਰ ਕੰਮ ਕਰ ਰਹੀ ਹੈ, ਕੀ ਅੱਜ ਦੇ ਜ਼ਮਾਨੇ ਲਈ, ਅੱਜ ਮਾਡਰਨ ਟਾਈਮਸ ਲਈ ਜੋ ਸਾਡੇ ਅੱਜ ਮਸਲੇ ਹਨ ਉਹਦੇ ਲਈ ਉਹ 150-200 ਸਾਲ ਪੁਰਾਣੇ ਕਾਨੂੰਨ ਕੀ ਉਹ ਸੈਂਸ ਵੀ ਬਣਾਉਂਦੇ ਹੈ? ਖਾਸ ਕਰਕੇ ਜਦੋਂ ਅਸੀਂ ਇੱਕ ਇਹੋ ਜਿਹੀ ਸੰਸਥਾ ਦੀ ਗੱਲ ਕਰਦੇ ਹਾਂ, ਦ ਸੈਨੇਟ,
ਜੋ ਕਿ ਇੱਕ ਤੁਸੀਂ ਕਹਿ ਲਓ ਇਹੋ ਜਿਹੀ ਗਵਰਨਮੈਂਟ ਬੋਡੀ ਹੈਗੀ ਜਿਹਦਾ ਪ੍ਰੋਸੈਸ ਹੀ ਹੈਗਾ ਕਿ ਸਲੋ ਐਂਡ ਕਾਮ। ਜਦੋਂ ਸਾਡੇ ਇਸ ਮੁਲਕ ਦੇ ਫਾਊਂਡਰਸ ਨੇ ਗਵਰਨਮੈਂਟ ਬਣਾਈ ਸੀ, ਉਹਨਾਂ ਨੇ ਕਿਹਾ ਸੀ ਹਾਊਸ ਆਫ ਰੈਪਰੈਜ਼ੈਂਟੇਟਿਵਸ ਵਿੱਚ ਗਰਮਾ ਗਰਮੀ ਦੇ ਨਾਲ ਡਿਬੇਟ ਹੋਣੀ ਚਾਹੀਦੀ ਹੈ, ਤੇ ਸੈਨੇਟ ਇੱਕ ਇਹੋ ਜਿਹਾ ਚੈਂਬਰ ਹੈ ਜਿੱਦਾਂ ਤੁਸੀਂ ਆਪਣੀ ਚਾਹ ਨੂੰ ਛੋਟੀ ਜਿਹੀ ਪਲੇਟ ਦੇ ਵਿੱਚ ਪਾ ਕੇ ਠੰਡਾ ਕਰਦੇ ਹੋ ਨਾ, ਉੱਥੇ ਉਸ ਠੰਡੇ ਤਰੀਕੇ ਨਾਲ ਡਿਬੇਟ ਹੋਣੀ ਚਾਹੀਦੀ ਹੈ। ਬਟ ਅੱਜ ਇਸ ਸੈਨੇਟ ਦੇ ਪ੍ਰੋਸੀਜਰ ਨੂੰ ਬਦਲਣ ਦੀ ਗੱਲ ਹੋ ਰਹੀ ਹੈ, ਤੇ ਇਹਦੇ ਪਿੱਛੇ ਕੀ ਕੁਝ ਕਾਰਨ ਹੈਗੇ ਹਨ, ਕਿਸ ਤਰ੍ਹਾਂ ਇਹ ਵੋਟਿੰਗ ਰਾਈਟਸ ਦੇ ਨਾਲ ਜੁੜੀ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦੇਣ ਲਈ ਸਾਨੂੰ ਜੁਆਇਨ ਕਰ ਰਹੇ ਅਮਰ ਸ਼ੇਰਗਿਲ ਜੀ ਫਰਮ ਕੈਲੀਫੋਰਨੀਆ। ਅਮਰ ਸ਼ੇਰਗਿਲ ਜੀ ਐਗਜ਼ੀਕਿਊਟਿਵ ਬੋਰਡ ਮੈਂਬਰ ਆਫ ਦ ਡੈਮੋਕ੍ਰੈਟਿਕ ਪਾਰਟੀ ਇਨ ਕੈਲੀਫੋਰਨੀਆ। ਤੁਸੀਂ ਕਾਫੀ ਇਨਵੋਲਵਡ ਹੋ ਕੈਲੀਫੋਰਨੀਆ ਦੀ ਡੈਮੋਕ੍ਰੈਟਿਕ ਪਾਰਟੀ ਦੇ ਨਾਲ ਵਿਦ ਦ ਪ੍ਰੋਗਰੈਸਿਵ ਸਾਈਡ ਸਪੈਸ਼ਲੀ, ਬਟ ਅੱਜ ਤੁਸੀਂ ਸਾਡੇ ਲਈ ਬ੍ਰੇਕ ਡਾਊਨ ਕਰ ਰਹੇ ਹੋ ਇਨ ਕਾਫੀ ਕੰਪਲੀਕੇਟਡ ਮੈਟਰਸ ਦੇ ਵੋਟਿੰਗ ਰਾਈਟਸ ਦਾ। ਚਲੋ ਇਟਸ ਪ੍ਰੀਟੀ ਸਟ੍ਰੇਟ ਫਾਰਵਰਡ, ਡੈਮੋਕ੍ਰੈਟਿਕ ਪਾਰਟੀ ਚਾਹੁੰਦੀ ਹੈ ਕਿ ਲੋਕੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਵੋਟ ਕਰ ਸਕਦੇ ਉਹ ਕਰਨ, ਬਿਕਾਜ਼ ਹਿਸਟੋਰਿਕਲੀ ਵੀਵ ਸੀਨ ਜਦੋਂ ਜ਼ਿਆਦਾ ਤੋਂ ਜ਼ਿਆਦਾ ਲੋਕੀ ਵੋਟ ਕਰਦੇ ਆ ਡੈਮੋਕ੍ਰੈਟਸ ਜਿੱਤਦੇ ਆ। ਸੋ of course by that logic Republicans ਚਾਹਣਗੇ ਕਿ voting ਤੇ restrictions ਹੋਣ for their advantage, but ਇਸ ਵੇਲੇ Senate ਦੇ ਵਿੱਚ ਇਸ filibuster term ਨੂੰ ਲੈ ਕੇ ਇੱਕ ਬਹੁਤ ਵੱਡੀ debate ਚੱਲ ਰਹੀ ਹੈ। Tell us a little bit about what the filibuster is and ਕਿਉਂ ਅੱਜ ਇਹਨੂੰ ਖਤਮ ਕਰਨ ਦੀ ਗੱਲ ਹੋ ਰਹੀ ਹੈ Senate ਦੇ ਵਿੱਚ। Sure, you know ਅਸੀਂ ਸੋਚਦੇ ਹੈ ਕਿ democracy ਦੇ ਵਿੱਚ ਜਿਹਨਾਂ ਦੀਆਂ ਜ਼ਿਆਦਾ ਵੋਟਾਂ ਉਹੀ ਜਿੱਤਦਾ, and that's actually how the Constitution was written. ਪਰ ਜਦੋਂ ਸੈਨੇਟ ਨੇ ਫੈਸਲਾ ਬਣਾਇਆ filibuster ਬਣਾਉਣ ਦਾ, ਉਹਨਾਂ ਨੇ ਦੇਖਿਆ ਕਿ ਸਾਡੀ ਜਿਹੜੀ ਗੋਰਿਆਂ ਦੀ ਗਿਣਤੀ ਘਟੀ ਜਾਂਦੀ ਆ, ਤੇ ਇਹ ਜਿਹੜਾ ਪਾਵਰ ਅਸੀਂ ਆਪਣੇ ਹੱਥਾਂ 'ਚ ਕਿੱਦਾਂ ਰੱਖਣਾ। ਸੋ ਉਹਨਾਂ ਨੇ ਫੈਸਲਾ ਕਿ filibuster ਨਵਾਂ ਰੂਲ ਕੱਢਿਆ ਕਿ ਤੁਸੀਂ 60% ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ। So they wanted to make it very difficult for people of color, for the average working person, to change the laws of the United States. So ਉਹ ਜਿਹੜਾ rule ਉਦੋਂ ਦਾ ਬਸ ਚੱਲੀ ਜਾਂਦਾ। And what we find now is, ਪਿਛਲੇ election ਤੋਂ ਬਾਅਦ ਜਦੋਂ ਇਹ ਆਪਣੇ ਟਰੰਪ ਨੇ election ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਣਾ, ਹੁਣ ਉਸ ਤੋਂ ਬਾਅਦ ਡੈਮੋਕ੍ਰੈਟ ਨੇ ਦੇਖਿਆ ਜੋ ਹੋਇਆ country ਦੇ ਵਿੱਚ, and they are trying to make voting easier. They're trying to increase wages for the average person. They're trying to make it easier for people to raise a family and get their kids educated. But all of those things cost money. And what we see in the Senate is that whoever is taking money from corporations wants to ensure that corporations continue to profit. ਉਹ ਚਾਹੁੰਦੇ ਨਹੀਂ ਹੈ ਕਿ ਆਮ ਆਦਮੀ ਦੀ ਜ਼ਿੰਦਗੀ ਸੌਖੀ ਹੋਵੇ, and they're using the filibuster to block all of those changes. So right now ਇਸ ਵੇਲੇ ਡੈਮੋਕ੍ਰੈਟਿਕ ਪਾਰਟੀ ਕੋ 50 ਵੋਟ ਹੈਗੀ ਆ, ਮੈਜੋਰਟੀ ਵੀ ਹੈਗੀ ਆ, ਪਰ ਉਹ 60 ਤੋਂ ਬਗੈਰ ਉਹ ਕੁਝ ਪਾਸ ਨਹੀਂ ਕਰ ਸਕਦੀ। ਤੇ ਉਹ ਜਿਹੜਾ ਰੂਲ ਚੇਂਜ ਕਰਨਾ ਉਹਦੇ ਲਈ 50 ਵੋਟਸ ਹੈ ਨਹੀਂ ਆ। So there's 50 votes for all the underlying legislation, ਪਰ ਜਿਹੜਾ ਉਹ ਰੂਲ ਬਦਲਣ ਲਈ ਉਹ 50 ਵੋਟਸ ਹੈ ਨਹੀਂ ਗਿਆ। ਇਸ ਕਰਕੇ ਕਿਉਂਕਿ ਦੋ ਡੈਮੋਕ੍ਰੈਟਸ ਉਹਨਾਂ ਨੇ ਕਾਫੀ ਪੈਸਾ ਲਿਆ ਹੈਗਾ ਕੋਰਪੋਰੇਸ਼ਨਸ ਤੋਂ, ਤੇ ਉਹ ਕੋਰਪੋਰੇਸ਼ਨਸ ਦੀਆਂ ਮੰਗਾਂ ਸੁਣਦੀਆਂ, ਸਾਡੇ ਜਿਹੜੇ ਆਮ ਬੰਦੇ ਦੀਆਂ ਮੰਗਾਂ ਨਹੀਂ ਸੁਣਦੇ। ਜੀ ਆਈ ਥਿੰਕ ਇਹ ਜੋ ਕਨਸੈਪਟ ਤੁਸੀਂ ਦੱਸ ਰਹੇ ਹੋ ਇਹ ਤਾਂ ਹਰ ਇੱਕ ਦੀ ਸਮਝ ਦੇ ਵਿੱਚ ਹੈਗਾ, ਖਾਸ ਕਰਕੇ ਸਾਡੇ ਜੋ ਪਹਿਲੀ ਜਨਰੇਸ਼ਨ ਇੱਥੇ ਇਮੀਗ੍ਰੇਟ ਹੋ ਕੇ ਆਈ ਹੈ, ਬਿਕਾਜ਼ ਉਹਨਾਂ ਨੂੰ ਕਾਫੀ ਉਹ ਵਾਕਿਫ ਹਨ ਕਿ ਇੰਡੀਆ ਦੇ ਵਿੱਚ ਵੀ ਜੋ ਸਭ ਤੋਂ ਜ਼ਿਆਦਾ ਪੈਸਾ ਖਿਲਾ ਕੇ ਅੱਗੇ ਆਉਂਦੇ ਸੀ ਉਹੀ ਜਿੱਤ ਪ੍ਰਾਪਤ ਕਰਦੇ ਸੀ ਪੋਲੀਟਿਕਸ ਦੇ ਵਿੱਚ। ਇਹ ਸਿਸਟਮ ਹਲੇ ਵੀ ਜਾਰੀ ਹੈ, ਐਂਡ ਅਨਫੋਰਚੂਨੇਟਲੀ ਇੱਥੇ ਵੀ ਇਹ ਹੋ ਰਿਹਾ, ਬਟ ਐਟ ਅ ਮਚ ਲਾਰਜਰ ਲੈਵਲ, ਐਂਡ ਅਸੀਂ ਕਹਿ ਸਕਦੇ ਇੱਕ ਸੋਫਿਸਟੀਕੇਟਡ ਤਰੀਕੇ ਦੇ ਨਾਲ। ਬਟ ਇਨ ਦੋ ਸੈਨੇਟਰਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸੈਨੇਟਰ ਜੋ ਮੈਨਸ਼ਨ ਆਫ ਵੈਸਟ ਵਰਜੀਨੀਆ and Senator Kirsten Sinema of Arizona, is there any feasible way to push them to join the party ranks? ਪਾਰਟੀ ਦੇ ਵਿੱਚ ਕੋਈ ਇਹੋ ਜਿਹੇ ਕਾਇਦੇ ਕਾਨੂੰਨ ਨਹੀਂ ਹੁੰਦੇ ਕਿ ਕੁਝ ਚੀਜ਼ਾਂ ਤੇ ਤੁਹਾਨੂੰ ਪਾਰਟੀ ਦੇ ਲਾਈਨ ਦੇ ਵਿੱਚ ਹੀ ਖੜਨਾ ਚਾਹੀਦਾ ਹੈ? I mean, look at the Republicans for example. Republican ਗਿਣਤੀ ਦੇ ਵਿੱਚ ਕੁਝ ਇਹੋ ਜਿਹੇ ਸੈਨੇਟਰਸ ਹਨ, for example Pat Toomey of Pennsylvania, ਜੋ ਕਿ ਸਾਲ ਦੇ ਅਖੀਰ ਦੇ ਵਿੱਚ ਰਿਟਾਇਰ ਹੋ ਰਹੇ, ਉਹਨਾਂ ਨੂੰ ਕੋਈ ਇਨਸੈਂਟਿਵ ਨਹੀਂ ਹੈਗਾ ਇਸ ਪਾਸੇ ਉਸ ਪਾਸੇ, ਉਹ ਵੈਰੀ ਈਜ਼ਲੀ ਇਸ ਵੋਟਿੰਗ ਰਾਈਟਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ
ਹਾਂ ਵੋਟਿੰਗ ਰਾਈਟਸ ਦੇ ਹੱਕ ਦੇ ਵਿੱਚ ਗੱਲ ਕਰ ਸਕਦੇ ਐਂਡ ਹੀ ਇਜ਼ ਅ ਸਪੋਰਟਰ ਆਫ ਮਾਈਨੋਰਿਟੀ ਕਮਿਊਨਿਟੀਜ਼ ਪੈਟ ਟੂ ਮੀ ਸਿੱਖ ਕਮਿਊਨਿਟੀ ਨਾਲ ਬਹੁਤ ਖੜੇ ਹੁੰਦੇ ਹੈ ਬਟ ਈਵਨ ਹੀ ਇਜ਼ ਸਟੈਂਡਿੰਗ ਬਾਈ ਹਿਜ਼ ਪਾਰਟੀ ਉਹ ਵੀ ਆਪਣੀ ਪਾਰਟੀ ਦੇ ਨਾਲ ਖੜੇ ਹੋ ਕੇ ਕਹਿ ਰਹੇ ਕਿ ਨਹੀਂ ਇਸ ਲੈਜਿਸਲੇਸ਼ਨ ਦੇ ਵਿੱਚ ਮੈਂ ਬਿਲਕੁਲ ਨਹੀਂ ਖਾਸ ਕਰਕੇ ਇਸ ਫਿਲੀਬਸਟਰ ਦੀ ਡਿਬੇਟ ਬਿਲਕੁਲ ਨਹੀਂ ਮੈਂ ਇਨਵੋਲਵ ਹੋਣਾ ਚਾਹੁੰਦਾ ਆਈ ਐਮ ਗੋਇੰ ਟੂ ਸਟਿਕ ਵਿਦ ਮਾਈ ਪਾਰਟੀ ਜੋ ਦੋ ਡੈਮੋਕ੍ਰੈਟਿਕ ਸੈਨੇਟਰਸ ਹਨ ਉਹਨਾਂ ਨੂੰ ਕੋਈ ਇਹੋ ਜਿਹੀ ਸਟ੍ਰੈਟਜੀ ਜਾਂ ਇਹੋ ਜਿਹਾ ਪੁਸ਼ ਨਹੀਂ ਕੀਤਾ ਜਾ ਸਕਦਾ Sure, I think it's important to understand the United States parties are actually weak, and we have in Canada, in the United Kingdom, the role of the parties is much stronger. So to see Tumi the gal ਕੀਤੀ ਉਹ cinema ਤੇ mention the problem with all three of those people is they take a lot of corporate money. ਤੇ Tumi retired ਉਹ ਆਪਣਾ retirement ਦੇਖਦਾ ਤੇ ਉਹ ਪੈਸੇ ਕਿੱਧਰੋਂ ਆਉਣੇ ਹੋਗਾ ਆਪਣੇ ਜਵਾਗ ਨੂੰ ਪੈਸੇ ਉਹ ਕਿੱਧਰੋਂ ਆਉਣੇ ਆ he's looking at getting his wallet filled with corporate money. And that's the same problem with Manchin, same problem with cinema. So ugly ਜਿਹੜੀ election ਹੋਣੀ ਆ I think we are already seeing ਕਿ ਜਿਹੜੇ ਉੱਥੇ local Democrats Arizona ਦੇ ਉਹ ਤਾਂ ਤਿਆਰ ਹੈਗੇ ਆ to defeat cinema. The local Democrats in Manchin's district, they're ready to defeat Manchin. ਪਰ ਉਹ ਤਾਂ ਗਾਂ election ਹਜੇ 2 ਸਾਲ ਬਾਅਦ ਆਉਣਾ. So right now we are still working very hard to pressure the Democrats to get on board. Doesn't look like any Republican is going to make it happen. And what has to be made clear is that we're going to have this vote, and the people that voted the wrong way are going to be exposed, so that next election we can explain very clearly ਕਿ ਜਦੋਂ ਤੁਸੀਂ ਇਦਾਂ ਦੇ ਬੰਦੇ ਜਿਹੜੇ corporate ਬੰਦੇ money ਦੇ ਬੰਦੇ ਪੈਸੇ ਦੇ ਬੰਦੇ ਤੁਸੀਂ elect ਕਰਦੇ ਆ ਇਹੀ ਤੁਹਾਡਾ result ਨਿਕਲਦਾ. So find people that are actually representing the people. Find progressives. You know, ਤੁਸੀਂ ਕਿਹਾ Tumi ਆਪਣੇ ਸਿੱਖਾਂ ਨਾਲ ਕਈ ਵਾਰੀ ਗੁਰਦੁਆਰਾ ਜਾ ਕੇ ਆਉਂਦੇ ਤੇ ਸ਼ਾਇਦ ਰੁਮਾਲ ਵੀ ਬਣਦਾ I don't know. ਪਰ ਜਦੋਂ ਉਹ ਗੱਲ ਆਉਂਦੀ ਹੈਗੀ voting ਦੀ ਜਦੋਂ ਗੱਲ ਆਉਂਦੀ ਹੈਗੀ equality ਦੀ he is looking at his pocketbook. So the Sikh community needs to be aware, the Punjabi community, the Desi community needs to be aware. It's not just photo ops and who comes to the Nagar Kirtan. It's about who represents the community. Absolutely. And ਮੈਨੂੰ ਇਸ ਚੀਜ਼ ਦਾ ਮਾਣ ਮਹਿਸੂਸ ਹੁੰਦਾ ਹੈ ਕਿ increasingly ਇਹ awareness ਜ਼ਰੂਰ ਆ ਰਹੀ ਹੈ community ਦੇ ਵਿੱਚ but we have a long way to go. Shergil ji, you know, in closing, I have to play devil's advocate for one question here. ਕੁਝ ਇਹੋ ਜਿਹੀ ਵੀ ਰਿਪੋਰਟਿੰਗ ਨਿਕਲ ਰਹੀ ਹੈ ਇਸ ਹਫਤੇ ਦੀ ਵੱਖ-ਵੱਖ ਡਿਵੈਲਪਮੈਂਟਸ ਤੋਂ ਬਾਅਦ that ਇਹ ਇੱਕ ਕਿਸਮ ਦੀ losing battle ਸੀਗੀ ਐਂਡ ਡੈਮੋਕ੍ਰੈਟਸ ਨੂੰ ਸਟ੍ਰੈਟੇਜਿਸਟਸ ਨੂੰ ਪਤਾ ਸੀਗਾ ਕਿ ਇਸ ਜੰਗ ਦੇ ਵਿੱਚ ਜਿੱਤ ਹੋ ਹੀ ਨਹੀਂ ਸਕਦੀ just looking straight up at the numbers whether you look at the Senate breakdown the two Democratic senators ਜੋ ਪਾਰਟੀ ਲਾਈਨਸ ਤੋਂ ਹਟ ਕੇ ਆਪ ਦੀ ਵੋਟ ਪਬਲਿਕਲੀ ਅਨਾਉਂਸ ਕਰ ਰਹੇ ਹੈ ਬਟ ਇਸ ਚੀਜ਼ ਨੂੰ ਅੱਗੇ ਵਧਾਉਣ ਦਾ ਜੋ ਡਿਸੀਜਨ ਸੀਗਾ ਉਹ ਫਿਰ ਵੀ ਲਿੱਤਾ ਗਿਆ talking about voting rights ਤਾਂ ਕਿ ਇੱਕ ਮੈਸੇਜ ਵੋਟਰਸ ਨੂੰ ਦਿੱਤਾ ਜਾਏ ਪਬਲਿਕ ਨੂੰ ਦਿੱਤਾ ਜਾਏ ahead of November ਕਿ ਇਸ ਪਾਰਟੀ ਨੇ VOTING ਰਾਈਟਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਭਾਵੇਂ ਪਤਾ ਸੀਗਾ ਕਿ ਇਹ ਜਿੱਤ ਨਹੀਂ ਮਿਲ ਸਕਦੀ ਬਟ ਕੋਸ਼ਿਸ਼ ਤਾਂ ਕੀਤੀ and to get like you said these votes on record ਕਿ ਕਿਹਨਾਂ ਨੇ ਕਿਸ ਤਰ੍ਹਾਂ ਵੋਟ ਕੀਤੀ would you say that this was a strategic maneuver या genuine effort genuine कोशिश सीगी President Biden ਵੱਲੋਂ जो कि काफ़ी forcefully ਹੁਣ speeches भी दे रहे हैं to actually get the voting rights passed? Yeah, this is very important. ਜਿਹੜਾ Biden ਨੇ ਜਿਹੜਾ ਫੈਸਲਾ ਲਿਆ ਤੇ ਜੋ Senate leadership ਨੇ ਫੈਸਲਾ ਲਿਆ it's not just about what you fight for. It's being seen fighting for these issues. The voters must know that we are fighting for them. And Democrats right now are fighting every step of the way. That's why there's going to be this vote, and that's why you'll see ਕਿ ਜਿਹੜੇ ਅਸੀਂ infrastructure bill ਅਸੀਂ pass ਕੀਤਾ. You know, it's not just about what you lose, it's about things that you've done and passed and made it easier and gotten so many more people you know, get vaccinations for COVID. We have to go out and tell people those things. So you'll see over the next few months leading into the election that President Biden will be out talking about the successes, yes, but also talking about failures and why we fought so that the next fight will be easier. And we talk about this fight so that we can win the next one. जी any closing words ahead of November ਅਸੀਂ ਪਹਿਲੇ ਵੀ ਗੱਲ ਕਰ ਰਹੇ ਸੀ it's an election year and a very very big one ਕਾਫੀ ਵੱਡੀ stakes ਹੈਗੀਆਂ ਖਾਸ ਕਰਕੇ Democratic Party ਲਈ ਜੋ ਹਾਲੇ ਤੱਕ ਤਾਂ ਇੱਕ ਸੁਪਰ ਮੈਜੋਰਿਟੀ ਇੰਜੋਏ ਕਰ ਰਹੀ ਹੈ when it comes to voting ਤੁਸੀਂ Democrats ਦੇ behalf ਤੇ ਸਾਡੇ viewers ਨੂੰ ਕੀ ਕਹਿਣਾ ਚਾਹੋਗੇ
I think I'll talk a little bit about what I said before. The Apne Sikh community, we have been here now for generations, and we need to be more sophisticated. ਤੁਸੀਂ ਇਹ ਨਾ ਦੇਖੋ ਕਿ ਕੌਣ ਰੁਮਾਲ ਬੰਨਦਾ ਕੌਣ ਨਗਰ ਕੀਰਤਨ ਆਉਂਦਾ ਕੌਣ ਦੀਵਾਲੀ ਤੇ ਆਪਣੇ ਫੇਸਬੁੱਕ ਤੇ ਕੋਈ ਮੈਸੇਜ ਪਾਉਂਦਾ. Look at who's actually representing the people. We have Sikhs and Desis and Gore that say they're with the Sikh community, but then ਜਾ ਕੇ ਮੋਦੀ ਨਾਲ ਫੋਟੋ ਖਿੱਚਦੇ. ਉਹ ਕਹਿੰਦੇ ਕਿ ਮੈਂ ਸਿੱਖ ਕਮਿਊਨਿਟੀ ਦਾ ਲੀਡਰ ਹਾਂ, ਮੈਂ ਦਸਤਾਰ ਪਾਇਆ, ਫਿਰ ਜਾ ਕੇ ਮੋਦੀ ਨਾਲ ਪਿਕਚਰ ਖਿੱਚਦੇ ਆ. They say they're with us, but then they are against voting rights here domestically. They say they are for small businesses, but then they stand with the biggest corporations that crush small businesses. So ਜਦੋਂ ਤੁਸੀਂ ਆਪਣੇ local elected official ਨੂੰ ਦੇਖਦੇ, ਜਦੋਂ ਤੁਹਾਡੇ ਸਾਹਮਣੇ ਪੇਸ਼ ਹੁੰਦਾ, ask them if they take corporate money. ਜੇ ਉਹ corporate money ਲੈਂਦੇ ਆ, ਉਹ ਤੁਹਾਡੇ ਨਾਲ ਨਹੀਂ ਗਿਆ. ਇਹ ਗੱਲ ਹੈਗੀ ਆ ਪੱਕੀ. ਤੁਸੀਂ ਜਿਹਨਾਂ ਮਰਜ਼ੀ ਨੂੰ ਪੁੱਛ ਲਓ. If they are taking corporate money, they are not for you. Yep, that's pretty straightforward, pretty simple. I think words of advice viewers ਲਈ, voters ਲਈ, ਅਗਰ ਉਹ corporate ਪੈਸੇ ਲੈ ਰਹੇ ਹੈ, then ਉਹ ਆਮ ਆਦਮੀ ਲਈ ਕੀ ਕਦਰ ਕਰਨਗੇ? Why would they care? Amar Shergill ji, as always, great to have you on the show. Enjoy that wonderful weather you're having, and please ਸਾਡੇ ਨਾਲ ਆ ਕੇ ਫਿਰ ਜੁੜੋ in ਮੁੱਦਿਆਂ ਤੇ discussion ਲਈ. Thank you for all of the insight tonight. Have a good rest of your evening. ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ. ਟੇਕ ਕੇਅਰ. ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ. ਬ੍ਰੇਕ ਤੋਂ ਬਾਅਦ ਥੋੜੀ ਜਿਹੀ ਹੋਰ ਜਾਣਕਾਰੀ ਇਸ ਮੁੱਦੇ ਉੱਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ. ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ. ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ. ਜਦੋਂ ਅਸੀਂ VOTING ਦੀ ਗੱਲ ਕਰਦੇ ਹਾਂ, ਆਫ ਕੋਰਸ ਡਿਪੈਂਡਿੰਗ ਔਨ ਤੁਸੀਂ ਕਿਸ ਪਾਰਟੀ ਦੇ ਨਾਲ ਆਪਣੇ ਆਪ ਨੂੰ ਜੋੜਦੇ ਹੋ, ਇਸ VOTING ਤੇ ਮਸਲੇ ਤੇ ਤੁਹਾਡੇ ਵੱਖਰੇ ਓਪੀਨੀਅਨਸ ਹੋਣਗੇ. ਬਟ ਇੱਥੇ ਮੈਂ ਇੱਕ ਸਿੰਪਲ ਚੀਜ਼ ਕਹਿਣਾ ਚਾਹੁੰਦੀ ਹਾਂ, ਇੱਕ ਸਿੰਪਲ ਫੈਕਟ ਰੱਖਣਾ ਚਾਹੁੰਦੀ ਹਾਂ. ਇਸ ਤਰ੍ਹਾਂ ਆਪਣੇ ਆਪ ਨੂੰ ਵੰਡਣਾ ਸਾਡੇ ਆਪਣੀ ਕਮਿਊਨਿਟੀ ਨੂੰ ਨੁਕਸਾਨ ਕਰਦਾ ਹੈ. ਇਸ ਮੁਲਕ ਦੇ ਵਿੱਚ ਮੈਂ ਬਾਰ-ਬਾਰ ਇਹ ਚੀਜ਼ ਕਹਿੰਦੀ ਹਾਂ, ਅਸੀਂ ਮਾਈਨੋਰਿਟੀ ਦੇ ਵੀ ਮਾਈਨੋਰਿਟੀ ਹਨ. ਇਸ ਮੁਲਕ ਦੇ ਵਿੱਚ ਜਿੱਥੇ ਅਫਰੀਕਨ ਅਮਰੀਕਨਸ ਕੰਟਰੀ ਦੀ ਸ਼ੁਰੂਆਤ ਤੋਂ ਵੀ ਪਹਿਲੇ ਦੇ ਇੱਥੇ ਆਏ ਹੋਏ ਹੈ, ਗੁਲਾਮ ਬਣ ਕੇ ਉਹਨਾਂ ਨੂੰ ਇੱਥੇ ਲੈ ਕੇ ਆਏ ਸੀ. ਉਸ ਤੋਂ ਬਾਅਦ ਉਹਨਾਂ ਨੇ ਲੜ ਕੇ ਆਪ ਦੀ ਆਜ਼ਾਦੀ ਲਿੱਤੀ. ਸਭ ਤੋਂ ਪੁਰਾਣੇ ਅਫਰੀਕਨ ਅਮਰੀਕਨ ਕਮਿਊਨਿਟੀ ਹੈਗੀ ਇਸ ਮੁਲਕ ਦੇ ਵਿੱਚ. ਉਹ ਵੀ ਹਲੇ ਆਪ ਦੇ ਸਿਵਲ ਰਾਈਟਸ ਲਈ, ਆਪ ਦੀ VOTING ਰਾਈਟਸ ਲਈ, ਆਪ ਦੇ ਰਹਿਣ ਸਹਿਣ ਲਈ, ਸਿੰਪਲ ਚੀਜ਼ਾਂ, ਬੇਸਿਕ ਲਿਵਿੰਗ ਸਟੈਂਡਰਡਸ ਲਈ ਲੜ ਰਹੇ ਹੈ. ਅਸੀਂ ਤਾਂ ਫਿਰ ਵੀ ਕਿਤੇ ਨਹੀਂ ਗਿਣਤੀ ਸਾਡੀ ਆਂਦੀ. ਯੈਸ, ਸਾਡੀ ਕਮਿਊਨਿਟੀ ਨੇ ਆ ਕੇ ਇੱਥੇ ਬਹੁਤ ਤਰੱਕੀ ਕੀਤੀ ਹੈ. ਸਾਡੀ ਗਿਣਤੀ ਭਾਵੇਂ ਘੱਟ ਹੋਏ, ਬਟ ਤਰੱਕੀਆਂ ਅਸੀਂ ਬਹੁਤ ਵੱਡੇ ਲੈਵਲ ਤੇ ਕੀਤੀਆਂ, ਸਪੈਸ਼ਲੀ ਅਗਰ ਤੁਸੀਂ ਬਾਕੀ ਮਾਈਨੋਰਿਟੀਜ਼ ਕਮਿਊਨਿਟੀਜ਼ ਨਾਲ ਸਾਨੂੰ ਕੰਪੇਅਰ ਕਰੋ. ਬਟ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਹਾਲੇ ਵੀ ਮਾਈਨੋਰਿਟੀਜ਼ ਦੀ ਗਿਣਤੀ ਦੇ ਵਿੱਚ ਨਹੀਂ ਆਉਂਦੇ. ਐਂਡ ਵਾਂਸ ਅਗੇਨ, ਜੋ ਮੈਜੋਰਿਟੀ ਦੇ ਵਿੱਚ ਹੁੰਦੇ ਹੈ, ਉਹਨਾਂ ਦਾ ਸਭ ਤੋਂ ਵੱਡਾ ਹਥਿਆਰ ਮੈਜੋਰਿਟੀ ਨੂੰ ਰਿਟੇਨ ਕਰਨ ਲਈ ਇਹੀ ਹੁੰਦਾ ਹੈ, ਮਾਈਨੋਰਿਟੀਜ਼ ਨੂੰ ਦਬਾ ਕੇ ਰੱਖੋ, ਉਹਨਾਂ ਨੂੰ ਵੰਡ ਕੇ ਰੱਖੋ. ਕਿ ਸਿੱਖ ਤੇ ਅਫਰੀਕਨ ਅਮਰੀਕਨਸ ਤੇ ਹਿਸਪੈਨਿਕਸ ਤੇ ਮੁਸਲਿਮ, ਇਹਨਾਂ ਨੂੰ ਆਪਸ ਇਹਨਾਂ ਦੇ ਵਿੱਚ ਦਰਾਰ ਪਾ ਕੇ ਰੱਖੋ ਤਾਂ ਕਿ ਇਹ ਇਕਜੁੱਟ ਨਾ ਹੋਣ, ਤਾਂ ਕਿ ਇਹ ਕਦੀ ਗਲਤੀ ਦੇ ਨਾਲ ਵੀ ਮੈਜੋਰਿਟੀ ਨਾ ਬਣਨ. ਐਂਡ ਇੱਕ ਸਭ ਤੋਂ ਵੱਡਾ ਤੁਸੀਂ ਕਹਿ ਲਓ ਹਥਿਆਰ ਇਸ ਸਟ੍ਰੈਟਜੀ ਦੇ ਵਿੱਚ, ਇਸ ਦਬਾਅ ਨੂੰ ਕਾਇਮ ਰੱਖਣ ਦੇ ਵਿੱਚ, ਇਜ਼ VOTING. ਤੁਹਾਡਾ ਹੱਕ ਵੋਟ ਪਾਉਣ ਦਾ. ਐਂਡ ਜਦੋਂ ਇਸ ਹੱਕ ਦੀ ਗੱਲ ਆਉਂਦੀ ਹੈ, ਭਾਵੇਂ ਤੁਸੀਂ ਰਿਪਬਲਿਕਨ ਹੋ ਜਾਂ ਡੈਮੋਕ੍ਰੈਟ, ਭਾਵੇਂ ਤੁਸੀਂ ਸੋਚਦੇ ਹੋ ਕਿ ਇਸ ਮੁਲਕ ਦੇ ਵਿੱਚ ਇਲੀਗਲ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈਗੀ ਜਾਂ ਨਹੀਂ ਹੈਗੀ, ਜਾਂ ਤੁਹਾਨੂੰ ਟੈਕਸਿਸ ਜ਼ਿਆਦਾ ਦੇਣੇ ਚਾਹੀਦੇ ਆ ਜਾਂ ਨਹੀਂ ਦੇਣੇ ਚਾਹੀਦੇ, ਜਾਂ ਹੈਲਥ ਕੇਅਰ ਫ੍ਰੀ ਹੋਣੀ ਚਾਹੀਦੀ ਹੈ, ਯੂਨੀਵਰਸਲ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹ ਸਾਰੀ ਚੀਜ਼ਾਂ ਬਾਅਦ 'ਚ ਆਉਂਦੀਆਂ. ਪਹਿਲੇ ਤੁਹਾਡਾ ਵੋਟ ਪਾਉਣ ਦਾ ਹੱਕ ਆਉਂਦਾ ਹੈ. ਰਿਪਬਲਿਕਨ ਵੀ ਕਿਸ ਤਰ੍ਹਾਂ ਪਾਵਰ ਚਾਹੁੰਦੇ ਹੈ? ਜਦੋਂ ਉਹਨਾਂ ਦੀ ਪਾਰਟੀ ਦੇ ਨਾਲ ਜੁੜੇ ਹੋਏ ਲੋਕੀ ਵੋਟ ਪਾਉਂਦੇ ਹੈ. ਬਟ ਅਨਫੋਰਚੂਨੇਟਲੀ ਜੋ ਸਟ੍ਰੈਟਜੀ ਅਪਣਾਈ ਜਾ ਰਹੀ ਹੈ ਉਸ ਪਾਰਟੀ ਵੱਲੋਂ, ਉਹ ਇਹੀ ਹੈਗੀ ਕਿ ਸਾਡੀ ਪਾਰਟੀ ਨਾਲ ਜੁੜੇ ਹੋਏ ਲੋਕੀ ਵੋਟ ਪਾਉਣ, ਬਾਕੀ ਸਾਰੇ ਖਾਸ ਕਰਕੇ ਉਹ ਮਾਈਨੋਰਿਟੀਜ਼, ਅਫਰੀਕਨ ਅਮਰੀਕਨਸ, ਜੋ ਲੋਕੀ ਗਰੀਬ ਹਨ, ਜੋ ਲੋਕੀ ਜ਼ਿਆਦਾਤਰ ਡੈਮੋਕ੍ਰੈਟ ਵੋਟ ਕਰਦੇ, ਉਹ ਨਾ ਵੋਟ ਪਾਉਣ.
ਸਾਡੇ ਲੋਕੀ ਵੋਟ ਪਾਣ, ਦੂਜੇ ਨਾ ਵੋਟ ਪਾਣ। ਇਹ ਸਟ੍ਰੈਟਜੀ ਅਪਣਾਈ ਜਾ ਰਹੀ ਹੈ। ਪਿਛਲੇ ਪੂਰੇ ਸਾਲ ਕਿੰਨੀ ਸਟੇਟਾਂ ਦੇ ਵਿੱਚ ਇਹ ਸਟ੍ਰੈਟਜੀ ਇੱਕ ਸਕਸੈਸਫੁਲ ਤੌਰ ਤੇ, ਕਾਨੂੰਨੀ ਤੌਰ ਤੇ ਪਾਸ ਕੀਤੀ ਗਈ। ਅਗਰ ਤੁਸੀਂ ਇਨ ਸਟੇਟਾਂ ਦੇ ਵਿੱਚ ਰਹਿੰਦੇ ਹੋ, ਭਾਵੇਂ ਤੁਹਾਨੂੰ ਪਤਾ ਹੋਏ ਨਾ ਹੋਏ, ਤੁਹਾਡੇ ਵੋਟਿੰਗ ਰਾਈਟਸ ਨੂੰ ਰੋਕਿਆ ਗਿਆ ਹੈ, ਉਹਨਾਂ ਦੇ ਉੱਤੇ ਪਾਬੰਦੀ ਲਾਈ ਗਈ ਹੈ। ਤੇ ਅੱਜ ਜਦੋਂ ਅਸੀਂ ਇਨ ਵੋਟਿੰਗ ਰਾਈਟਸ ਦੀ ਗੱਲ ਕਰਦੇ ਹਾਂ, ਭਾਵੇਂ ਇਹ ਇੱਕ ਲੂਜ਼ਿੰਗ ਬੈਟਲ ਹੀ ਤੁਸੀਂ ਕਹਿ ਲਓ ਕਿ ਡੈਮੋਕ੍ਰੈਟਸ ਕਰ ਕੀ ਰਹੇ ਹੈ, ਕੀ ਫਾਇਦਾ ਹੈ, ਕੀ ਫਰਕ ਪੈਂਦਾ ਹੈ, ਸੈਨੇਟ ਦੇ ਵਿੱਚ ਉਹਨਾਂ ਨੇ ਜਿੱਤ ਤਾਂ ਪ੍ਰਾਪਤ ਕਰਨੀ ਨਹੀਂ ਹੈਗੀ, ਇਹ ਤਾਂ ਇੱਕ ਮਤਲਬ ਉਹ ਹਾਰ ਹੀ ਚੁੱਕੇ ਹੈ। ਡਜ਼ਨਟ ਮੈਟਰ, ਇਹ ਲੜਾਈ ਲੜਨੀ ਵੀ ਜ਼ਰੂਰੀ ਹੈ। ਇਹਦਾ ਆਊਟਕਮ ਕੀ ਨਿਕਲਦਾ ਉਹ ਤਾਂ ਬਾਅਦ ਦੀ ਗੱਲ ਹੈ, ਬਟ ਅੱਜ ਦੀ ਡੇਟ ਦੇ ਵਿੱਚ ਇਹ ਲੜਾਈ ਜ਼ਰੂਰੀ ਹੈਗੀ, ਬਿਕੋਜ਼ ਇਹ ਲੜਾਈ ਤੁਹਾਡੇ ਹੱਕ, ਤੁਹਾਡੇ ਸਭ ਤੋਂ ਇੰਪੋਰਟੈਂਟ ਹੱਕ ਦੀ ਲੜਾਈ ਹੈਗੀ। ਸੋ ਵਨਸ ਅਗੇਨ ਵੋਟਿੰਗ ਰਾਈਟਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਬਹੁਤ ਵੱਡੇ ਲੈਵਲ ਤੇ। ਇਸ ਵੇਲੇ ਵਾਸ਼ਿੰਗਟਨ DC ਦੇ ਵਿੱਚ ਖਾਸ ਕਰਕੇ ਸੈਨੇਟ ਦੇ ਵਿੱਚ ਡਿਬੇਟ ਹੋ ਰਹੀ ਹੈ, ਕਿਸ ਤਰ੍ਹਾਂ ਇਹ ਚੀਜ਼ ਡਿਵੈਲਪ ਹੁੰਦੀ ਹੈ ਤੇ ਕੀ ਫਾਈਨਲ ਨਤੀਜਾ ਨਿਕਲਦਾ ਹੈ ਇਸ ਲੈਂਡਮਾਰਕ ਲੈਜਿਸਲੇਸ਼ਨ ਨੂੰ ਲੈ ਕੇ, ਜੋ ਕਿ ਪ੍ਰੈਜ਼ੀਡੈਂਟ ਬਾਈਡਨ ਦੀ ਇੱਕ ਮੇਨ ਕੀ ਲੈਜਿਸਲੇਸ਼ਨ ਹੈਗੀ। ਉਹਦੇ ਉੱਤੇ ਸਾਰੀ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।